ਕਹਿੰਦੇ ਨੇ ਕਿ ਪੈਸਾ, ਰੁਤਬਾ ਅਤੇ ਹੰਕਾਰ ਇਨਸਾਨ ਦੀਆਂ ਅੱਖਾਂ ਦੇ ਉੱਪਰ ਅਜਿਹੀ ਕਾਲੀ ਪੱਟੀ ਬਣ ਜਾਂਦਾ ਹੈ ਕਿ ਉਸ ਨੂੰ ਗਰੀਬ ਲੋਕ ਕੀੜੇ ਮਕੌੜੇ ਲੱਗਣ ਲੱਗ ਪੈਂਦੇ ਹਨ। ਪਰ ਜਦੋਂ ਕੁਦਰਤ ਉਸ ਦਾ ਹੰਕਾਰ ਤੋੜਦੀ ਹੈ ਤਾਂ ਉਹ ਆਪਣੇ ਖੂਨ ਨੂੰ ਸੜਕਾਂ ਤੇ ਰੁਲਦਾ ਦੇਖ ਕੇ ਪਾਗਲ ਹੋ ਜਾਂਦਾ ਹੈ। ਤੇਰੀ ਹਿੰਮਤ ਕਿਵੇਂ ਹੋਈ ਮੇਰੀ ਮਹਿੰਗੀ ਗੱਡੀ ਨੂੰ ਆਪਣੇ ਗੰਦੇ ਹੱਥ ਲਗਾਉਣ ਦੀ? ਦਫਾ ਹੋ ਜਾ ਇੱਥੋਂ ਭਿਖਾਰੀਆ। ਉਸ ਹੰਕਾਰੀ ਔਰਤ ਨੇ ਬਿਨਾਂ ਸੋਚੇ ਸਮਝੇ ਉਸ ਭੁੱਖੇ ਬੱਚੇ ਨੂੰ ਇੰਨੀ ਜ਼ੋਰ ਨਾਲ ਧੱਕਾ ਮਾਰਿਆ ਕਿ ਉਹ ਤਪਦੀ ਹੋਈ ਸੜਕ ਦੇ ਉੱਪਰ ਜੜ ਗਿਆ। ਮੈਨੂੰ ਨਾ ਮਾਰੋ ਮੈਡਮ ਜੀ, ਮੈਂ ਤਾਂ ਸਿਰਫ ਰੋਟੀ ਖਾਣ ਲਈ ਸ਼ੀਸ਼ਾ ਸਾਫ਼ ਕਰ ਰਿਹਾ ਸੀ। ਪਰ ਜਦੋਂ ਡਿੱਗਣ ਕਾਰਨ ਉਸ ਬੱਚੇ ਦੇ ਗਲ ਦੇ ਵਿੱਚੋਂ ਇੱਕ ਪੁਰਾਣੀ ਨਿਸ਼ਾਨੀ ਬਾਹਰ ਨਿਕਲੀ ਤਾਂ ਉਸ ਔਰਤ ਦਾ ਸਾਰਾ ਗਰੂਰ ਮਿੱਟੀ ਦੇ ਵਿੱਚ ਮਿਲ ਗਿਆ ਅਤੇ ਭਰੀ ਸੜਕ ਦੇ ਉੱਪਰ ਉਸ ਦੀਆਂ ਚੀਕਾਂ ਨਿਕਲ ਗਈਆਂ। ਹੇ ਵਾਹਿਗੁਰੂ, ਇਹ ਸੋਨੇ ਦਾ ਲਾਕੇਟ ਤਾਂ ਮੈਂ ਆਪਣੇ ਪੁੱਤ ਦੇ ਗਲ ਵਿੱਚ ਪਾਇਆ ਸੀ। ਆਖਿਰ ਇੱਕ ਕਰੋੜਪਤੀ ਮਾਂ ਦਾ ਆਪਣਾ ਸਕਾ ਪੁੱਤਰ ਸੜਕਾਂ ਦੇ ਉੱਪਰ ਭੀਖ ਕਿਉਂ ਮੰਗ ਰਿਹਾ ਸੀ ਅਤੇ ਜਦੋਂ ਅਤੀਤ ਦਾ ਉਹ ਡਰਾਉਣਾ ਸੱਚ ਸਾਹਮਣੇ ਆਇਆ ਤਾਂ ਉਸ ਔਰਤ ਨੇ ਕੀ ਕੀਤਾ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਇੱਕ ਬਹੁਤ ਹੀ ਭੀੜ ਭੜਾਕੇ ਵਾਲੇ ਸ਼ਹਿਰ ਦੀਆਂ ਸੜਕਾਂ ਦੇ ਉੱਪਰ ਗਰਮੀ ਨੇ ਆਪਣਾ ਪੂਰਾ ਕਹਿਰ ਦਿਖਾਇਆ ਹੈ। ਅਸਮਾਨ ਦੇ ਵਿੱਚੋਂ ਸੂਰਜ ਅੱਗ ਵਹਾ ਰਿਹਾ ਹੈ ਅਤੇ ਲੂ ਦੇ ਤੱਤੇ ਬੋਲੇ ਇਨਸਾਨ ਦੇ ਸਾਹ ਸੁਕਾਰੇ ਹਨ। ਲੁੱਕ ਵਾਲੀ ਸੜਕ ਧੁੱਪ ਦੇ ਨਾਲ ਇੰਨੀ ਜ਼ਿਆਦਾ ਤਪ ਚੁੱਕੀ ਹੈ ਕਿ ਨੰਗੇ ਪੈਰ ਰੱਖਣ ਦੇ ਨਾਲ ਹੀ ਛਾਲੇ ਪੈ ਜਾਣ। ਐਸੇ ਭਿਆਨਕ ਦੁਪਹਿਰ ਦੇ ਵਿੱਚ ਸ਼ਹਿਰ ਦੇ ਸਭ ਤੋਂ ਵੱਡੇ ਚੌਂਕ ਦੀ ਰੈੱਡ ਲਾਈਟ ਦੇ ਉੱਪਰ ਗੱਡੀਆਂ ਦੀ ਇੱਕ ਬਹੁਤ ਹੀ ਲੰਬੀ ਕਤਾਰ ਰੁਕੀ ਹੈ। ਇਹਨਾਂ ਗੱਡੀਆਂ ਦੇ ਵਿਚਕਾਰ ਇੱਕ ਬਹੁਤ ਹੀ ਮਹਿੰਗੀ ਚਮਕਦਾਰ ਕਾਲੇ ਰੰਗ ਦੀ ਲਗਜ਼ਰੀ ਕਾਰ ਵੀ ਖੜੀ ਹੈ। ਇਸ ਕਾਰ ਦੇ ਅੰਦਰ ਦਾ ਮਾਹੌਲ ਬਾਹਰਲੀ ਗਰਮੀ ਅਤੇ ਧੂੜ ਮਿੱਟੀ ਤੋਂ ਬਿਲਕੁਲ ਉਲਟ ਹੈ। ਅੰਦਰ ਏਸੀ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ ਅਤੇ ਹਲਕਾ ਹਲਕਾ ਸੰਗੀਤ ਵੱਜ ਰਿਹਾ ਹੈ। ਪਿਛਲੀ ਸੀਟ ਦੇ ਉੱਪਰ ਇੱਕ 35 ਕੁ ਸਾਲਾਂ ਦੀ ਬਹੁਤ ਹੀ ਅਮੀਰ ਅਤੇ ਰੋਹਬਦਾਰ ਔਰਤ ਬੈਠੀ ਹੈ ਜਿਸ ਦਾ ਨਾਮ ਹੈ ਮਨਜੋਤ। ਮਨਜੋਤ ਸ਼ਹਿਰ ਦੀ ਇੱਕ ਬਹੁਤ ਵੱਡੀ ਕੰਪਨੀ ਦੀ ਮਾਲਕਣ ਹੈ। ਉਸਨੇ ਮਹਿੰਗੇ ਬ੍ਰਾਂਡਡ ਕੱਪੜੇ ਪਾਏ ਹਨ, ਅੱਖਾਂ ਦੇ ਉੱਪਰ ਵੱਡੀ ਕਾਲੀ ਐਨਕ ਲੱਗੀ ਹੈ ਅਤੇ ਉਸਦੇ ਚਿਹਰੇ ਦੇ ਉੱਪਰ ਇੱਕ ਅਜਿਹਾ ਹੰਕਾਰ ਹੈ ਜੋ ਆਮ ਗਰੀਬ ਲੋਕਾਂ ਨੂੰ ਆਪਣੇ ਬਰਾਬਰ ਦਾ ਇਨਸਾਨ ਨਹੀਂ ਸਮਝਦਾ, ਕੀੜੇ ਮਕੌੜੇ ਸਮਝਦਾ ਹੈ। ਅੱਜ ਉਹ ਕਿਸੇ ਬਹੁਤ ਹੀ ਖਾਸ ਬਿਜ਼ਨਸ ਮੀਟਿੰਗ ਲਈ ਜਾ ਰਹੀ ਹੈ। ਜਿਵੇਂ ਉਹ ਗੱਡੀ ਰੈੱਡ ਲਾਈਟ ਦੇ ਉੱਪਰ ਆ ਕੇ ਰੁਕਦੀ ਹੈ, ਚੌਂਕ ਦੇ ਵਿੱਚ ਫੁੱਟਪਾਥ ਦੇ ਉੱਪਰ ਬੈਠੇ ਗਰੀਬ ਅਤੇ ਬੇਸਹਾਰਾ ਬੱਚੇ ਗੱਡੀਆਂ ਵੱਲ ਭੱਜਦੇ ਹਨ। ਇਹਨਾਂ ਮਾਸੂਮ ਬੱਚਿਆਂ ਦੇ ਪੈਰਾਂ ਦੇ ਵਿੱਚ ਚੱਪਲਾਂ ਤੱਕ ਨਹੀਂ ਹਨ। ਕੜਕਦੀ ਧੁੱਪ ਦੇ ਵਿੱਚ ਇਹਨਾਂ ਦੇ ਚਿਹਰੇ ਝੁਲਸ ਰਹੇ ਹਨ। ਕੋਈ ਪੈਨ ਵੇਚ ਰਿਹਾ ਹੈ, ਕੋਈ ਕਾਰਾਂ ਦੇ ਸ਼ੀਸ਼ੇ ਸਾਫ਼ ਕਰਨ ਵਾਲਾ ਕੱਪੜਾ ਲੈ ਕੇ ਖੜਾ ਹੈ। ਇਹ ਗਰੀਬ ਬੱਚੇ ਹਰ ਗੱਡੀ ਦਾ ਸ਼ੀਸ਼ਾ ਖੜਕਾ ਕੇ ਤਰਲੇ ਪਾ ਰਹੇ ਹਨ ਵੀ ਸ਼ਾਇਦ ਕੋਈ 10-20 ਰੁਪਏ ਦੇਵੇ ਤਾਂ ਉਹ ਅੱਜ ਦੇ ਦਿਨ ਦੀ ਰੋਟੀ ਖਾ ਸਕਣ। ਮਨਜੋਤ ਆਪਣੀ ਏਸੀ ਗੱਡੀ ਦੇ ਅੰਦਰ ਬੈਠੀ ਬਹੁਤ ਹੀ ਨਫ਼ਰਤ ਭਰੀ ਨਜ਼ਰ ਦੇ ਨਾਲ ਬਾਹਰ ਦੇਖਦੀ ਹੈ। ਉਸ ਨੂੰ ਇਹ ਸੜਕਾਂ ਤੇ ਮੰਗਣ ਵਾਲੇ ਬੱਚੇ ਬਿਲਕੁਲ ਪਸੰਦ ਨਹੀਂ ਹਨ। ਉਸ ਨੂੰ ਲੱਗਦਾ ਹੈ ਵੀ ਇਹ ਸਭ ਗੰਦਗੀ ਫੈਲਾਉਂਦੇ ਹਨ। ਉਹ ਆਪਣੇ ਡਰਾਈਵਰ ਨੂੰ ਸਖਤ ਆਵਾਜ਼ ਦੇ ਵਿੱਚ ਹੁਕਮ ਦਿੰਦੀ ਹੈ, ਸ਼ੀਸ਼ੇ ਬਿਲਕੁਲ ਬੰਦ ਰੱਖੀ, ਇਹਨਾਂ ਭਿਖਾਰੀਆਂ ਦੇ ਗੰਦੇ ਹੱਥ ਮੇਰੀ ਨਵੀਂ ਗੱਡੀ ਨੂੰ ਲੱਗਣੇ ਨਹੀਂ ਚਾਹੀਦੇ। ਪਰ ਠੀਕ ਉਸੇ ਵੇਲੇ ਟ੍ਰੈਫਿਕ ਦੀ ਉਸ ਭੀੜ ਦੇ ਵਿੱਚੋਂ ਨਿਕਲੇ ਇੱਕ 8-9 ਸਾਲ ਦੇ ਬਹੁਤ ਹੀ ਕਮਜ਼ੋਰ ਬੱਚਾ ਮਨਜੋਤ ਦੀ ਗੱਡੀ ਦੇ ਬਿਲਕੁਲ ਕੋਲ ਆਉਂਦਾ ਹੈ। ਉਸ ਬੱਚੇ ਦੇ ਕੱਪੜੇ ਥਾਂ-ਥਾਂ ਤੋਂ ਪਾਟੇ ਹੋਏ ਹਨ ਅਤੇ ਚਿਹਰਾ ਮਿੱਟੀ ਦੇ ਨਾਲ ਲਿਬੜਿਆ ਹੋਇਆ ਹੈ, ਪਰ ਉਸ ਦੀਆਂ ਅੱਖਾਂ ਦੇ ਵਿੱਚ ਅਜੀਬ ਜਿਹੀ ਮਾਸੂਮੀਅਤ ਹੈ। ਉਸ ਦੇ ਇੱਕ ਹੱਥ ਦੇ ਵਿੱਚ ਮੈਲਾ ਜਿਹਾ ਕੱਪੜਾ ਹੈ ਅਤੇ ਦੂਜੇ ਹੱਥ ਦੇ ਵਿੱਚ ਪਾਣੀ ਦੀ ਇੱਕ ਛੋਟੀ ਜਿਹੀ ਪਲਾਸਟਿਕ ਦੀ ਬੋਤਲ ਹੈ। ਉਹ ਬੱਚਾ ਭੁੱਖ ਦੇ ਨਾਲ, ਗਰਮੀ ਦੇ ਨਾਲ ਬਿਲਕੁਲ ਤੜਫ ਰਿਹਾ ਹੈ। ਉਸ ਦੀਆਂ ਲੱਤਾਂ ਕੰਬ ਰਹੀਆਂ ਹਨ। ਉਸ ਨੂੰ ਲੱਗਦਾ ਹੈ ਵੀ ਗੱਡੀ ਬਹੁਤ ਵੱਡੀ ਹੈ, ਸ਼ਾਇਦ ਅੰਦਰ ਬੈਠੀ ਮੈਡਮ ਸ਼ੀਸ਼ਾ ਸਾਫ਼ ਕਰਨ ਦੇ ਬਦਲੇ ਉਸ ਨੂੰ 10 ਰੁਪਏ ਦੇ ਦੇਵੇਗੀ ਜਿਸ ਦੇ ਨਾਲ ਉਹ ਆਪਣੇ ਢਿੱਡ ਦੀ ਅੱਗ ਬੁਝਾ ਸਕੇਗਾ। ਬੱਚਾ ਬਿਨਾਂ ਸੋਚੇ ਆਪਣੇ ਕੰਬਦੇ ਹੱਥਾਂ ਦੇ ਨਾਲ ਗੱਡੀ ਦੇ ਅਗਲੇ ਸ਼ੀਸ਼ੇ ਦੇ ਉੱਪਰ ਥੋੜ੍ਹਾ ਜਿਹਾ ਪਾਣੀ ਪਾਉਂਦਾ ਹੈ ਅਤੇ ਆਪਣੇ ਕੱਪੜੇ ਦੇ ਨਾਲ ਸ਼ੀਸ਼ਾ ਸਾਫ਼ ਕਰਨ ਲੱਗ ਪੈਂਦਾ ਹੈ। ਇਹ ਦੇਖਦਿਆਂ ਹੀ ਮਨਜੋਤ ਦਾ ਪਾਰਾ 7ਵੇਂ ਅਸਮਾਨ ਦੇ ਉੱਪਰ ਪਹੁੰਚ ਜਾਂਦਾ ਹੈ। ਉਸ ਦਾ ਹੰਕਾਰ ਇੱਕਦਮ ਫੁਕਾਰੇ ਮਾਰਨ ਲੱਗਦਾ ਹੈ। ਇਸ ਭਿਖਾਰੀ ਦੀ ਇੰਨੀ ਹਿੰਮਤ ਹੈ ਕਿ ਮੇਰੀ ਗੱਡੀ ਨੂੰ ਛੂਹਿਆ। ਇਸ ਗੁੱਸੇ ਦੇ ਵਿੱਚ ਪਾਗਲ ਹੋ ਕੇ ਉਹ ਬਿਨਾਂ ਇੱਕ ਵੀ ਪਲ ਗਵਾਏ ਮਨਜੋਤ ਆਪਣੀ ਗੱਡੀ ਦਾ ਦਰਵਾਜ਼ਾ ਖੋਲ੍ਹਦੀ ਹੈ ਅਤੇ ਕੜਕਦੀ ਧੁੱਪ ਦੇ ਵਿੱਚ ਬਾਹਰ ਨਿਕਲ ਆਉਂਦੀ ਹੈ। ਬੱਚਾ ਅਜੇ ਸ਼ੀਸ਼ਾ ਸਾਫ਼ ਹੀ ਕਰ ਰਿਹਾ ਹੁੰਦਾ ਹੈ ਵੀ ਮਨਜੋਤ ਅੱਗੇ ਵਧਦੀ ਹੈ ਅਤੇ ਬਹੁਤ ਹੀ ਬੇਰਹਿਮੀ ਦੇ ਨਾਲ ਉਸ ਛੋਟੇ ਜਿਹੇ ਭੁੱਖੇ ਬੱਚੇ ਦੀ ਛਾਤੀ ਦੇ ਉੱਪਰ ਜ਼ੋਰਦਾਰ ਧੱਕਾ ਮਾਰਦੀ ਹੈ। ਬੱਚਾ ਇੰਨਾ ਕਮਜ਼ੋਰ ਹੈ ਵੀ ਧੱਕੇ ਦਾ ਵਜ਼ਨ ਸਹਿ ਨਹੀਂ ਪਾਉਂਦਾ ਅਤੇ ਦੂਰ ਜਾ ਕੇ ਲੁੱਕ ਵਾਲੀ ਤਪਦੀ ਸੜਕ ਦੇ ਉੱਪਰ ਪਿੱਠ ਪਾਰ ਡਿੱਗ ਪੈਂਦਾ ਹੈ। ਉਸ ਦੀ ਪਾਣੀ ਦੀ ਬੋਤਲ ਡਿੱਗ ਕੇ ਖਿਲਰ ਜਾਂਦੀ ਹੈ ਅਤੇ ਉਸ ਦੀਆਂ ਕੂਹਣੀਆਂ ਦੇ ਵਿੱਚੋਂ ਖੂਨ ਨਿਕਲਣ ਲੱਗ ਪੈਂਦਾ ਹੈ। ਆਸ-ਪਾਸ ਦੀਆਂ ਗੱਡੀਆਂ ਵਾਲੇ ਇਹ ਨਜ਼ਾਰਾ ਦੇਖ ਕੇ ਹੈਰਾਨ ਰਹਿ ਜਾਂਦੇ ਹਨ, ਪਰ ਮਨਜੋਤ ਦੇ ਹੰਕਾਰ ਅਤੇ ਉਸ ਦੇ ਮਹਿੰਗੇ ਕੱਪੜਿਆਂ ਨੂੰ ਦੇਖ ਕੇ ਕੋਈ ਵਿਚਾਲੇ ਬੋਲਣ ਦੀ ਹਿੰਮਤ ਨਹੀਂ ਕਰਦਾ। ਬੱਚਾ ਜ਼ਮੀਨ ਦੇ ਉੱਪਰ ਪਿਆ ਦਰਦਨਾਕ ਕਰਾ ਰਿਹਾ ਹੈ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਰਹੇ ਹਨ। ਉਹ ਡਰਦਿਆਂ ਹੋਇਆਂ ਆਪਣੇ ਛੋਟੇ-ਛੋਟੇ ਹੱਥ ਜੋੜਦਿਆਂ ਕਹਿੰਦਾ ਹੈ, ਮੈਨੂੰ ਮਾਫ਼ ਕਰ ਦਿਓ ਆਂਟੀ ਜੀ, ਮੈਂ ਤਾਂ ਸਿਰਫ 2 ਰੁਪਏ ਕਮਾਉਣ ਦੇ ਲਈ ਸ਼ੀਸ਼ਾ ਸਾਫ਼ ਕਰ ਰਿਹਾ ਸੀ। ਮੈਂ ਕੱਲ ਰਾਤ ਦਾ ਕੁਝ ਨਹੀਂ ਖਾਧਾ, ਮੈਨੂੰ ਮਾਰੋ ਨਾ। ਮਨਜੋਤ ਉਸ ਨੂੰ ਹੋਰ ਝੜਕਣ ਦੇ ਲਈ ਅੱਗੇ ਵੱਧਦੀ ਹੈ, ਪਰ ਜਿਵੇਂ ਉਹ ਬੱਚਾ ਡਰਦਾ ਹੋਇਆ ਜ਼ਮੀਨ ਤੋਂ ਉੱਠਣ ਦੀ ਕੋਸ਼ਿਸ਼ ਕਰਦਾ ਹੈ, ਉਸ ਦੀ ਪਾਟੀ ਹੋਈ ਕਮੀਜ਼ ਦੇ ਗਲੇ ਦੇ ਵਿੱਚੋਂ ਇੱਕ ਛੋਟਾ ਜਿਹਾ ਸੋਨੇ ਵਰਗਾ ਲੋਕਟ ਬਾਹਰ ਨਿਕਲ ਕੇ ਸੜਕ ਦੇ ਉੱਪਰ ਲਟਕਣ ਲੱਗ ਪੈਂਦਾ ਹੈ।
ਉਸ ਲੋਕਟ ਦੇ ਉੱਪਰ ਇੱਕ ਬਹੁਤ ਹੀ ਖਾਸ ਧਾਰਮਿਕ ਨਿਸ਼ਾਨ ਬਣਿਆ ਹੈ, ਜਿਵੇਂ ਇੱਕ ਓਂਕਾਰ ਹੋਵੇ ਅਤੇ ਉਸ ਨੂੰ ਇੱਕ ਪੁਰਾਣੇ ਕਾਲੇ ਧਾਗੇ ਨਾਲ ਬੰਨਿਆ ਹੋਇਆ ਹੈ। ਜਿਵੇਂ ਮਨਜੋਤ ਦੀ ਨਜ਼ਰ ਉਸ ਲੋਕਟ ਦੇ ਉੱਪਰ ਪੈਂਦੀ ਹੈ ਤਾਂ ਉਸਦੇ ਪੈਰਾਂ ਹੇਠੋਂ ਧਰਤੀ ਪਟ ਜਾਂਦੀ ਹੈ, ਉਸਦਾ ਸਾਹ ਉਸਦੇ ਗਲੇ ਦੇ ਵਿੱਚ ਫਸ ਜਾਂਦਾ ਹੈ। ਉਸਦੇ ਚਿਹਰੇ ਦਾ ਗੁੱਸਾ, ਉਸਦਾ ਸਾਰਾ ਹੰਕਾਰ ਇੱਕੋ ਸੈਕਿੰਡ ਦੇ ਵਿੱਚ ਮੁਰਦੇ ਵਰਗੀ ਪਿਲਾੜ ਦੇ ਵਿੱਚ ਬਦਲ ਜਾਂਦਾ ਹੈ। ਉਸਦਾ ਪੂਰਾ ਸਰੀਰ ਜਿਵੇਂ ਬਿਜਲੀ ਦਾ ਕਰੰਟ ਲੱਗਣ ਦੇ ਵਾਂਗ ਕੰਬਣ ਲੱਗ ਪੈਂਦਾ ਹੈ। ਦੋਸਤੋ, ਇਹ ਕੋਈ ਆਮ ਲੋਕਟ ਨਹੀਂ ਸੀ ਜਿਸ ਨੂੰ ਦੇਖ ਕੇ ਭੁਲੇਖਾ ਲੱਗ ਸਕੇ। ਇੱਕ ਬਹੁਤ ਹੀ ਖਾਸ ਡਿਜ਼ਾਈਨ ਦਾ ਬਣਿਆ ਹੋਇਆ ਇੱਕ ਓਂਕਾਰ ਵਰਗਾ ਸੋਨੇ ਦਾ ਲੋਕਟ ਸੀ, ਜਿਸ ਦੇ ਪਿਛਲੇ ਪਾਸੇ ਬਹੁਤ ਹੀ ਬਰੀਕ ਅੱਖਰਾਂ ਦੇ ਨਾਲ ਰਾਜਵੀਰ ਉਕਰਿਆ ਹੋਇਆ ਸੀ। ਇਹ ਉਹੀ ਲੋਕੇਟ ਸੀ ਜਿਸ ਨੂੰ 8 ਸਾਲ ਪਹਿਲਾਂ ਮਨਜੋਤ ਨੇ ਆਪਣੇ ਹੱਥੀਂ ਬਣਵਾ ਕੇ ਆਪਣੇ 1 ਸਾਲ ਦੇ ਮਾਸੂਮ ਪੁੱਤਰ ਦੇ ਗਲ ਦੇ ਵਿੱਚ ਪਾਇਆ ਸੀ। ਕਾਲਾ ਧਾਗਾ ਭਾਵੇਂ ਮੈਲਾ ਹੋ ਕੇ ਟੁੱਟਣ ਦੇ ਕਿਨਾਰੇ ਸੀ, ਪਰ ਉਸ ਲੋਕੇਟ ਦੀ ਚਮਕ ਮਨਜੋਤ ਦੇ ਕਾਲਜੇ ਨੂੰ ਆਰੀ ਦੇ ਵਾਂਗ ਚਿਰ ਰਹੀ ਸੀ। ਮਨਜੋਤ ਦਾ ਦਿਮਾਗ ਚੱਕਰ ਖਾਣ ਲੱਗ ਪਿਆ ਅਤੇ ਉਸ ਦੀਆਂ ਅੱਖਾਂ ਸਾਹਮਣੇ 8 ਸਾਲ ਪੁਰਾਣਾ ਉਹ ਕਾਲਾ ਅਤੇ ਮਨਹੂਸ ਦਿਨ ਇੱਕ ਡਰਾਉਣੀ ਫਿਲਮ ਦੇ ਵਾਂਗ ਘੁੰਮਣ ਲੱਗ ਪਿਆ। 8 ਸਾਲ ਪਹਿਲਾਂ ਮਨਜੋਤ ਅਜਿਹੀ ਹੰਕਾਰੀ ਅਤੇ ਪੱਥਰ ਦਿਲ ਔਰਤ ਨਹੀਂ ਸੀ। ਉਹ ਇੱਕ ਬਹੁਤ ਹੀ ਨਰਮ ਦਿਲ ਅਤੇ ਪਿਆਰ ਕਰਨ ਵਾਲੀ ਮਾਂ ਸੀ। ਉਸ ਦੇ ਘਰ ਵਿਆਹ ਦੇ ਕਈ ਸਾਲ ਬਾਅਦ ਬਹੁਤ ਸੁਖਣਾ ਸੌਖੇ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਉਹਨਾਂ ਨੇ ਬੜੇ ਚਾਵਾਂ ਦੇ ਨਾਲ ਰਾਜਵੀਰ ਰੱਖਿਆ ਸੀ। ਇੱਕ ਦਿਨ ਉਹ ਆਪਣੇ ਪਰਿਵਾਰ ਦੇ ਨਾਲ ਸ਼ਹਿਰ ਦੇ ਸਭ ਤੋਂ ਵੱਡੇ ਧਾਰਮਿਕ ਮੇਲੇ ਦੇ ਵਿੱਚ ਮੱਥਾ ਟੇਕਣ ਗਈ। ਮੇਲੇ ਦੇ ਵਿੱਚ ਲੱਖਾਂ ਲੋਕਾਂ ਦੀ ਭੀੜ ਸੀ। ਅਚਾਨਕ ਉੱਥੇ ਕਿਸੇ ਗੱਲ ਨੂੰ ਲੈ ਕੇ ਭਗਦੜ ਮਚ ਗਈ। ਲੋਕ ਇੱਧਰ ਉੱਧਰ ਭੱਜਣ ਲੱਗ ਪਏ। ਉਸ ਅਚਾਨਕ ਭੀੜ ਦੇ ਵਿੱਚ ਧੱਕਾ ਮੁੱਕੀ ਦੇ ਵਿੱਚ ਮਨਜੋਤ ਦੇ ਹੱਥੋਂ ਉਸ ਦਾ 1 ਸਾਲ ਦਾ ਮਾਸੂਮ ਬੱਚਾ ਛੁੱਟ ਗਿਆ। ਮਨਜੋਤ ਉਸ ਭੀੜ ਦੇ ਵਿੱਚ ਪਾਗਲਾਂ ਦੇ ਵਾਂਗ ਚੀਕਦੀ ਰਹੀ, ਲੋਕਾਂ ਦੇ ਪੈਰ ਫੜਦੀ ਰਹੀ, ਮੇਰਾ ਬੱਚਾ, ਮੇਰਾ ਰਾਜਵੀਰ। ਪਰ ਕਿਸੇ ਨੇ ਉਸ ਦੀ ਇੱਕ ਨਾ ਸੁਣੀ। ਜਦੋਂ ਭੀੜ ਘਟੀ ਤਾਂ ਰਾਜਵੀਰ ਉੱਥੇ ਨਹੀਂ ਸੀ। ਪੁਲਿਸ ਦੀਆਂ ਕਈ ਟੀਮਾਂ ਲਗਾਤਾਰ ਲਗਾਈਆਂ ਗਈਆਂ, ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੱਤੇ ਗਏ, ਪੋਸਟਰ ਛਪਾਏ ਗਏ, ਮੀਡੀਆ ਦੇ ਵਿੱਚ ਗੱਲਾਂ ਫੈਲੀਆਂ, ਲੱਖਾਂ ਰੁਪਏ ਦੇ ਇਨਾਮ ਰੱਖੇ, ਪਰ ਰਾਜਵੀਰ ਦਾ ਕੋਈ ਨਾਮੋ ਨਿਸ਼ਾਨ ਨਹੀਂ ਮਿਲਿਆ। ਜਿਵੇਂ ਜ਼ਮੀਨ ਉਸ ਨੂੰ ਖਾ ਗਈ ਹੋਵੇ ਜਾਂ ਅਸਮਾਨ ਨਿਗਲ ਗਿਆ ਹੋਵੇ। ਆਪਣੇ ਜਿਗਰ ਦੇ ਟੋਟੇ ਦੀ ਇਸ ਤਰ੍ਹਾਂ ਗਵਾਚ ਜਾਣ ਦੇ ਸਦਮੇ ਦੇ ਨਾਲ ਮਨਜੋਤ ਨੂੰ ਅੰਦਰੋਂ ਪੂਰੀ ਤਰ੍ਹਾਂ ਤੋੜ ਦਿੱਤਾ। ਕਈ ਮਹੀਨੇ ਉਹ ਡਿਪਰੈਸ਼ਨ ਦੇ ਵਿੱਚ ਰਹੀ, ਫਿਰ ਹੌਲੀ-ਹੌਲੀ ਉਸ ਦਰਦ ਦੇ ਇੱਕ ਭਿਆਨਕ ਗੁੱਸੇ ਅਤੇ ਹੰਕਾਰ ਦਾ ਰੂਪ ਲੈ ਲਿਆ। ਆਪਣੇ ਦੁੱਖ ਨੂੰ ਲੁਕਾਉਣ ਦੇ ਲਈ ਮਨਜੋਤ ਨੇ ਆਪਣਾ ਦਿਨ ਰਾਤ ਪੈਸਾ ਕਮਾਉਣ ਦੇ ਵਿੱਚ ਸਾਰਾ ਧਿਆਨ ਲਗਾ ਦਿੱਤਾ। ਉਸਨੇ ਆਪਣੀ ਕੰਪਨੀ ਨੂੰ ਸਿਖਰਾਂ ਤੇ ਪਹੁੰਚਾਇਆ, ਪਰ ਅੰਦਰੋਂ ਇੱਕ ਪੱਥਰ ਦਿਲ ਹੋ ਗਈ। ਉਸ ਨੂੰ ਗਰੀਬ ਲੋਕਾਂ ਦੇ ਨਾਲ, ਖਾਸ ਕਰਕੇ ਸੜਕਾਂ ਤੇ ਮੰਗਣ ਵਾਲੇ ਬੱਚਿਆਂ ਦੇ ਨਾਲ ਇੱਕ ਅਜੀਬ ਜਿਹੀ ਨਫ਼ਰਤ ਹੋ ਗਈ। ਉਸ ਨੂੰ ਲੱਗਦਾ ਸੀ ਵੀ ਇਹ ਦੁਨੀਆ ਬਹੁਤ ਮਤਲਬੀ ਹੈ। ਪਰ ਅੱਜ 8 ਸਾਲਾਂ ਬਾਅਦ ਕੁਦਰਤ ਨੇ ਉਸ ਦੇ ਹੰਕਾਰ ਦੇ ਮੂੰਹ ਦੇ ਉੱਪਰ ਇੰਨੀ ਵੱਡੀ ਚਪੇੜ ਮਾਰੀ ਸੀ ਕਿ ਉਸ ਦਾ ਪੂਰਾ ਵਜੂਦ ਕੰਬਣ ਲੱਗ ਪਿਆ ਸੀ। ਜਿਸ ਅਨਾਥ ਅਤੇ ਭਿਖਾਰੀ ਬੱਚੇ ਨੂੰ ਉਸਨੇ ਅੱਜ ਬੇਰਹਿਮੀ ਦੇ ਨਾਲ ਧੱਕਾ ਮਾਰ ਕੇ ਤਪਦੀ ਸੜਕ ਦੇ ਉੱਪਰ ਸੁੱਟਿਆ ਸੀ, ਜਿਸ ਦੇ ਕੱਪੜੇ ਪਾਟੇ ਹੋਏ ਸਨ, ਜੋ ਭੁੱਖ ਦੇ ਨਾਲ ਤੜਫ ਰਿਹਾ ਸੀ, ਉਹ ਕੋਈ ਹੋਰ ਨਹੀਂ, ਉਸ ਦੀ ਆਪਣੀ ਕੁੱਖੋਂ ਜੰਮਿਆ ਹੋਇਆ ਉਸ ਦਾ ਆਪਣਾ ਜਮਾਂਦਰਾ ਖੂਨ, ਉਸ ਦਾ ਰਾਜਵੀਰ ਸੀ। ਭਰੀ ਸੜਕ ਦੇ ਵਿਚਕਾਰ ਉਹ ਕਰੋੜਪਤੀ ਔਰਤ ਧੱਫ ਕਰਕੇ ਆਪਣੇ ਗੋਡਿਆਂ ਪਾਰ ਜ਼ਮੀਨ ਦੇ ਉੱਪਰ ਡਿੱਗ ਪੈਂਦੀ ਹੈ। ਮਨਜੋਤ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਦਾ ਹੜ ਆ ਗਿਆ। ਉਸ ਦਾ ਦਿਲ ਇੰਨੀ ਜ਼ੋਰ ਨਾਲ ਧੜਕ ਰਿਹਾ ਸੀ ਵੀ ਸਾਹ ਲੈਣਾ ਵੀ ਔਖਾ ਹੋ ਰਿਹਾ ਸੀ। ਮੇਰਾ ਬੱਚਾ, ਮੇਰਾ ਪੁੱਤਰ, ਇਹ ਤੂੰ ਹੈ? ਮਨਜੋਤ ਨੇ ਰੋਂਦਿਆਂ ਹੋਇਆਂ ਆਪਣੇ ਕੰਬਦੇ ਹੱਥ ਉਸ ਬੱਚੇ ਦੇ ਚਿਹਰੇ ਵੱਲ ਵਧਾਏ। ਉਹ ਆਪਣੇ ਪੁੱਤਰ ਨੂੰ ਗਲ ਲਗਾਉਣਾ ਚਾਹੁੰਦੀ ਸੀ, ਉਸ ਦੇ ਜ਼ਖਮਾਂ ਨੂੰ ਚੁੰਮਣਾ ਚਾਹੁੰਦੀ ਸੀ, ਪਰ ਅਗਲੇ ਹੀ ਪਲ ਜੋ ਹੋਇਆ ਉਸਨੇ ਮਨਜੋਤ ਦੀ ਰੂਹ ਨੂੰ ਆਰੀ ਦੇ ਵਾਂਗ ਚੀਰ ਦਿੱਤਾ। ਜਿਵੇਂ ਮਨਜੋਤ ਨੇ ਆਪਣੇ ਹੱਥ ਅੱਗੇ ਕੀਤੇ, ਉਹ ਬੱਚਾ ਬੁਰੀ ਤਰ੍ਹਾਂ ਕੰਬ ਗਿਆ। ਉਸ ਨੂੰ ਲੱਗਿਆ ਵੀ ਅਮੀਰ ਔਰਤ ਉਸ ਨੂੰ ਦੁਬਾਰਾ ਕੁੱਟਣ ਲੱਗੀ ਹੈ। ਉਸ ਦੇ ਮਾਸੂਮ ਦਿਲ ਦੇ ਵਿੱਚ ਮਨਜੋਤ ਲਈ ਦਹਿਸ਼ਤ ਬੈਠ ਚੁੱਕੀ ਸੀ। ਬੱਚਾ ਡਰਦਿਆਂ ਹੋਇਆ ਜ਼ਮੀਨ ਦੇ ਉੱਪਰ ਪਿੱਛੇ ਵੱਲ ਖਿਸਕਿਆ। ਉਸਨੇ ਆਪਣੇ ਛੋਟੇ-ਛੋਟੇ ਮਿੱਟੀ ਨਾਲ ਲਿਬੜੇ ਹੱਥ ਆਪਣੇ ਚਿਹਰੇ ਅੱਗੇ ਕਰ ਲਏ ਅਤੇ ਰੋਂਦਿਆਂ ਹੋਇਆ ਬੋਲਿਆ, ਮੈਨੂੰ ਨਾ ਮਾਰੋ ਆਂਟੀ ਜੀ, ਮੈਨੂੰ ਨਾ ਮਾਰੋ, ਮੈਂ ਤਾਂ ਅੱਗੇ ਤੋਂ ਕਦੇ ਤੁਹਾਡੀ ਗੱਡੀ ਵੱਲ ਆਵਾਂਗਾ ਨਹੀਂ, ਮੈਨੂੰ ਛੱਡ ਦਿਓ। ਠੇਕੇਦਾਰ ਮੈਨੂੰ ਬਹੁਤ ਕੁੱਟੇਗਾ ਜੇ ਮੈਂ ਪੈਸੇ ਨਾਲ ਲੈ ਕੇ ਗਿਆ। ਆਪਣੇ ਹੀ ਸਕੇ ਪੁੱਤਰ ਦੇ ਮੂੰਹੋਂ ਡਰ ਨਾਲ ਭਰੇ ਇਹ ਲਫ਼ਜ਼ ਸੁਣ ਕੇ ਮਨਜੋਤ ਦਾ ਕਾਲਜਾ ਪਟ ਗਿਆ। ਉਹ ਆਪਣੇ ਪੁੱਤਰ ਲਈ ਇੱਕ ਡਰਾਉਣੀ ਡੈਨ ਬਣ ਚੁੱਕੀ ਸੀ, ਪਰ ਬੱਚੇ ਦੇ ਮੂੰਹੋਂ ਠੇਕੇਦਾਰ ਲਫ਼ਜ਼ ਸੁਣ ਕੇ ਮਨਜੋਤ ਦਾ ਦਿਮਾਗ ਇੱਕਦਮ ਠਣਕਿਆ। ਠੇਕੇਦਾਰ? ਭਲਾ ਕਿਹੜਾ ਠੇਕੇਦਾਰ? ਇਸ ਦਾ ਮਤਲਬ ਰਾਜਵੀਰ ਗਵਾਚਾ ਨਹੀਂ ਸੀ, ਬਲਕਿ ਕਿਸੇ ਅਜਿਹੇ ਗੈਂਗ ਦੇ ਹੱਥ ਲੱਗ ਗਿਆ ਸੀ ਜੋ ਮਾਸੂਮ ਬੱਚਿਆਂ ਤੋਂ ਜ਼ਬਰਦਸਤੀ ਸੜਕਾਂ ਦੇ ਉੱਪਰ ਭੀਖ ਮੰਗਾਉਂਦੇ ਹਨ ਅਤੇ ਪੈਸੇ ਨਿਆਂ ਲਿਆਉਣ ਤੇ ਉਹਨਾਂ ਤੇ ਜ਼ੁਲਮ ਕਰਦੇ ਹਨ। ਇਸ ਤੋਂ ਪਹਿਲਾਂ ਕਿ ਮਨਜੋਤ ਬੱਚੇ ਨੂੰ ਫੜਦੀ ਚੌਂਕ ਦੀ ਲਾਈਟ ਖਰੀ ਤੋਂ ਹੋ ਗਈ। ਪਿੱਛੇ ਗੱਡੀਆਂ ਦੇ ਹਾਰਨ ਵੱਜਣ ਲੱਗੇ। ਡਰਿਆ ਹੋਇਆ ਰਾਜਵੀਰ ਜ਼ਮੀਨ ਤੋਂ ਉੱਠਿਆ ਅਤੇ ਆਪਣੀ ਜਾਨ ਬਚਾਉਣ ਦੇ ਲਈ ਟ੍ਰੈਫਿਕ ਦੀ ਉਸ ਭੀੜ ਦੇ ਵਿੱਚ ਤੇਜ਼ੀ ਨਾਲ ਭੱਜ ਗਿਆ। ਮਨਜੋਤ ਪਾਗਲਾਂ ਦੇ ਵਾਂਗ ਚੀਕੀ ਉਸ ਦੇ ਪਿੱਛੇ ਭੱਜੀ। ਰਾਜਵੀਰ, ਰੁਕ ਜਾ ਮੇਰੇ ਬੱਚੇ, ਉਹ ਮੈਂ ਤੇਰੀ ਮਾਂ ਹਾਂ, ਰੁਕ ਜਾ, ਮੈਂ ਤੈਨੂੰ ਕੁਝ ਨਾ ਕਹਾਂਗੀ। ਪਰ ਉਸ ਮਾਸੂਮ ਬੱਚਾ, ਉਹ ਜਿਹੜਾ ਡਰਿਆ ਹੋਇਆ ਸੀ, ਉਹ ਭੀੜ ਦੇ ਵਿੱਚ ਗਵਾਚਣ ਲੱਗ ਪਿਆ। ਮਨਜੋਤ ਦੇ ਪੈਰਾਂ ਹੇਠੋਂ ਧਰਤੀ ਪਟ ਗਈ। ਜਿਸ ਪੁੱਤਰ ਦੇ ਲਈ ਉਹ ਪਿਛਲੇ 8 ਸਾਲਾਂ ਤੋਂ ਮਿੰਨਤਾਂ ਮੰਗ ਰਹੀ ਸੀ, ਅੱਜ ਉਹ ਉਸ ਦੇ ਸਾਹਮਣੇ ਹੋ ਕੇ ਵੀ ਉਸ ਦੀ ਪਕੜ ਤੋਂ ਦੂਰ ਜਾ ਰਿਹਾ ਸੀ। ਇਹਦਾ ਕਿਹੜਾ ਬਾਬਾ ਸੀ, ਅਜਿਹਾ ਕਿਹੜਾ ਗੁਰਦੁਆਰਾ ਸੀ ਜਿੱਥੇ ਉਸਨੇ ਜਾ ਕੇ ਮੱਥਾ ਨਹੀਂ ਟੇਕਿਆ? ਮਨਜੋਤ ਨੇ ਆਪਣੇ ਕਰੋੜਾਂ ਦੀ ਗੱਡੀ, ਆਪਣਾ ਮਹਿੰਗਾ ਪਰਸ, ਆਪਣਾ ਰੋਬ, ਸਭ ਕੁਝ ਉਸੇ ਸੜਕ ਦੇ ਉੱਪਰ ਛੱਡ ਦਿੱਤਾ। ਉਹ ਪਾਗਲਾਂ ਦੇ ਵਾਂਗ ਨੰਗੇ ਪੈਰੀ ਉਸ ਬੱਚੇ ਦੇ ਪਿੱਛੇ ਭੱਜੇ। ਉਸ ਦੇ ਮਹਿੰਗੇ ਸੈਂਡਲ ਸੜਕ ਦੇ ਉੱਪਰ ਟੁੱਟ ਕੇ ਡਿੱਗ ਪਏ। ਕੜਕਦੀ ਧੁੱਪ ਦੇ ਵਿੱਚ ਲੁੱਕ ਵਾਲੀ ਸੜਕ ਦੇ ਉੱਪਰ ਉਸ ਦੇ ਪੈਰਾਂ ਨੂੰ ਛੱਡ ਰਹੀ ਸੀ।
ਪਰ ਇੱਕ ਮਾਂ ਦੀ ਮਮਤਾ ਅੱਗੇ ਇਹ ਸਾੜ ਕੁਝ ਵੀ ਨਹੀਂ ਸੀ। ਭੀੜ ਭੜਾਕੇ ਵਾਲੇ ਬਾਜ਼ਾਰਾਂ ਦੇ ਵਿੱਚ ਹੁੰਦਾ ਹੋਇਆ ਉਹ ਬੱਚਾ ਸ਼ਹਿਰ ਦੀਆਂ ਸਭ ਤੋਂ ਪਿਛੜੀਆਂ ਬਦਬੂਦਾਰ ਅਤੇ ਤੰਗ ਝੁੱਗੀਆਂ ਦੇ ਵਾਲੀਆਂ ਗਲੀਆਂ ਦੇ ਵਿੱਚ ਵੜ ਗਿਆ। ਮਨਜੋਤ, ਜਿਸ ਨੇ ਕਦੇ ਏਸੀ ਕਮਰੇ ਤੋਂ ਬਾਹਰ ਪੈਰ ਨਹੀਂ ਸੀ ਰੱਖਿਆ, ਅੱਜ ਗੰਦੇ ਨਾਲਿਆਂ ਦੇ ਉੱਪਰ ਕੂੜੇ ਦੇ ਢੇਰਾਂ ਵਿੱਚੋਂ ਲੰਘ ਰਹੀ ਸੀ। ਉਸ ਦੇ ਮਹਿੰਗੇ ਕੱਪੜੇ ਮਿੱਟੀ ਦੇ ਨਾਲ ਲਿਬੜ ਚੁੱਕੇ ਸਨ, ਪਰ ਉਸ ਦੀਆਂ ਅੱਖਾਂ ਸਿਰਫ ਆਪਣੇ ਰਾਜਵੀਰ ਨੂੰ ਲੱਭ ਰਹੀਆਂ ਸਨ। ਤੰਗ ਗਲੀਆਂ ਪਾਰ ਕਰਨ ਤੋਂ ਬਾਅਦ ਮਨਜੋਤ ਸ਼ਹਿਰ ਦੇ ਬਾਰ-ਬਾਰ ਇੱਕ ਪੁਰਾਣੀ ਖੰਡਰ ਹੋ ਚੁੱਕੀ ਫੈਕਟਰੀ ਦੇ ਕੋਲ ਪਹੁੰਚੇ। ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਚੁੱਕੀ ਸੀ। ਫੈਕਟਰੀ ਦੇ ਟੁੱਟੇ ਹੋਏ ਦਰਵਾਜ਼ੇ ਦੇ ਅੰਦਰ ਬੱਚਿਆਂ ਦੇ ਰੋਣਾ ਦੀਆਂ ਆਵਾਜ਼ਾਂ ਬਾਹਰ ਆ ਰਹੀਆਂ ਸਨ। ਮਨਜੋਤ ਇੱਕ ਟੁੱਟੀ ਹੋਈ ਖਿੜਕੀ ਦੇ ਵਿੱਚੋਂ ਅੰਦਰ ਝਾਕਦੀ ਹੈ ਤਾਂ ਅੰਦਰਲਾ ਨਜ਼ਾਰਾ ਦੇਖ ਕੇ ਉਸ ਦੀ ਰੂਹ ਕੰਬ ਜਾਂਦੀ ਹੈ। ਦਰਜਨਾਂ ਮਾਸੂਮ ਬੱਚੇ ਜ਼ਮੀਨਾਂ ਦੇ ਉੱਪਰ ਡਰੇ ਬੈਠੇ ਸਨ। ਉਹਨਾਂ ਦੇ ਸਾਹਮਣੇ ਇੱਕ ਬਹੁਤ ਹੀ ਭਾਰੇ ਸਰੀਰ ਵਾਲਾ ਜ਼ਾਲਮ ਅਤੇ ਡਰਾਉਣਾ ਬੰਦਾ ਖੜਾ ਸੀ, ਜਿਸ ਨੂੰ ਸਾਰੇ ਠੇਕੇਦਾਰ ਕਹਿੰਦੇ ਸਨ। ਉਸ ਦੇ ਹੱਥ ਦੇ ਵਿੱਚ ਇੱਕ ਡੰਡਾ ਸੀ। ਸਾਰੇ ਬੱਚੇ ਆਪਣੀ ਦਿਨ ਭਰ ਦੀ ਮੰਗੀ ਹੋਈ ਭੀਖ ਉਸ ਦੇ ਸਾਹਮਣੇ ਰੱਖ ਰਹੇ ਸਨ। ਅਜੇ ਉੱਥੇ ਇੱਕ ਨੁੱਕਰ ਦੇ ਵਿੱਚ ਮਨਜੋਤ ਦਾ ਰਾਜਵੀਰ ਵੀ ਖੜਾ ਸੀ। ਉਹ ਬੁਰੀ ਤਰ੍ਹਾਂ ਕੰਬ ਰਿਹਾ ਸੀ ਕਿਉਂਕਿ ਉਸ ਦੇ ਹੱਥ ਖਾਲੀ ਸਨ। ਉਸ ਜ਼ਾਲਮ ਠੇਕੇਦਾਰ ਦੀ ਨਜ਼ਰ ਰਾਜਵੀਰ ਦੇ ਉੱਪਰ ਪਈ। ਓਏ, ਤੇਰੇ ਪੈਸੇ ਕਿੱਥੇ ਨੇ? ਤੂੰ ਖਾ ਗਿਆ ਜਾਂ ਕਿਤੇ ਲੁਕੋ ਆਇਆ ਹੈ? ਉਹ ਆਦਮੀ ਗੁੱਸੇ ਵਿੱਚ ਗਰਜਿਆ। ਰਾਜਵੀਰ ਨੇ ਰੋਂਦਿਆਂ ਹੋਇਆਂ ਹੱਥ ਜੋੜੇ। ਠੇਕੇਦਾਰ ਜੀ, ਮੈਨੂੰ ਅੱਜ ਕਿਸੇ ਨੇ ਪੈਸੇ ਨਹੀਂ ਦਿੱਤੇ। ਇੱਕ ਵੱਡੀ ਵਾਲੀ ਆਂਟੀ ਮੈਨੂੰ ਜ਼ੋਰ ਨਾਲ ਧੱਕਾ ਮਾਰਿਆ ਅਤੇ ਮੇਰੀ ਬੋਤਲ ਵੀ ਟੁੱਟ ਗਈ। ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਅਜਿਹਾ ਕਦੇ ਨਹੀਂ ਹੋਵੇਗਾ। ਆਪਣੇ ਪੁੱਤਰ ਦੇ ਮੂੰਹੋਂ ਇਹ ਗੱਲ ਸੁਣ ਕੇ ਖਿੜਕੀ ਦੇ ਬਾਹਰ ਖੜੀ ਮਨਜੋਤ ਨੂੰ ਇੰਝ ਲੱਗਿਆ ਜਿਵੇਂ ਕਿਸੇ ਨੇ ਉਸ ਦੇ ਸੀਨੇ ਵਿੱਚ ਛੁਰਾ ਮਾਰ ਦਿੱਤਾ ਹੋਵੇ। ਉਸ ਦੇ ਆਪਣੇ ਹੰਕਾਰ ਨੇ ਉਸ ਦੇ ਬੱਚੇ ਦੀ ਇਹ ਹਾਲਤ ਕੀਤੀ ਸੀ। ਉਸ ਆਦਮੀ ਨੇ ਰਾਜਵੀਰ ਦੀ ਕੋਈ ਗੱਲ ਨਾ ਸੁਣੀ। ਉਸ ਨੇ ਗੁੱਸੇ ਵਿੱਚ ਆਪਣਾ ਡੰਡਾ ਹਵਾ ਦੇ ਵਿੱਚ ਉੱਪਰ ਚੁੱਕਿਆ ਤਾਂ ਜੋ ਰਾਜਵੀਰ ਨੂੰ ਸਜ਼ਾ ਦੇ ਸਕੇ। ਰਾਜਵੀਰ ਨੇ ਡਰਦਿਆਂ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਆਪਣੇ ਛੋਟੇ-ਛੋਟੇ ਹੱਥ ਆਪਣੇ ਚਿਹਰੇ ਅੱਗੇ ਕਰ ਲਏ। ਪਰ ਇਸ ਤੋਂ ਪਹਿਲਾਂ ਕਿ ਉਹ ਡੰਡਾ ਰਾਜਵੀਰ ਦੇ ਸਿਰ ਨੂੰ ਛੂੰਹਦਾ, ਫੈਕਟਰੀ ਦਾ ਪੁਰਾਣਾ ਲੋਹੇ ਦਾ ਦਰਵਾਜ਼ਾ ਇੰਨੀ ਜ਼ੋਰ ਨਾਲ ਖੁੱਲ੍ਹਿਆ ਕਿ ਪੂਰੀ ਇਮਾਰਤ ਗੂੰਜ ਉੱਠੀ। ਛੱਡ ਦੇ ਮੇਰੇ ਬੱਚੇ ਨੂੰ! ਇੱਕ ਸ਼ੇਰਨੀ ਦੇ ਵਾਂਗ ਦਹਾੜਦੀ ਹੋਈ ਮਨਜੋਤ ਫੈਕਟਰੀ ਦੇ ਅੰਦਰ ਦਾਖਲ ਹੋਈ। ਉਸ ਦੀਆਂ ਅੱਖਾਂ ਦੇ ਵਿੱਚੋਂ ਅੱਗ ਨਿਕਲ ਰਹੀ ਸੀ। ਉਹ ਅਮੀਰ ਅਤੇ ਹੰਕਾਰੀ ਔਰਤ ਜੋ ਕੁਝ ਘੰਟੇ ਪਹਿਲਾਂ ਆਪਣੇ ਕੱਪੜਿਆਂ ਦੇ ਵਿੱਚ ਮਿੱਟੀ ਦਾ ਇੱਕ ਦਾਗ ਬਰਦਾਸ਼ਤ ਨਹੀਂ ਕਰਦੀ ਸੀ, ਅੱਜ ਆਪਣੇ ਪੁੱਤਰ ਦੀ ਖਾਤਰ ਉਸ ਖੰਡਰ ਦੇ ਵਿੱਚ ਇਕੱਲੀ ਖੜੀ ਸੀ। ਉਹ ਠੇਕੇਦਾਰ ਅਤੇ ਉਸਦੇ ਬੰਦੇ ਹੈਰਾਨ ਰਹਿ ਗਏ ਵੀ ਇਹ ਔਰਤ ਕੌਣ ਹੈ। ਮਨਜੋਤ ਭੱਜ ਕੇ ਅੱਗੇ ਆਈ ਅਤੇ ਉਸਨੇ ਰਾਜਵੀਰ ਨੂੰ ਆਪਣੇ ਪਿੱਛੇ ਲੁਕਾ ਲਿਆ। ਇੱਕ ਮਜ਼ਬੂਤ ਢਾਲ ਦੇ ਵਾਂਗ ਆਪਣੇ ਪੁੱਤਰ ਦੇ ਸਾਹਮਣੇ ਖੜੀ ਹੋ ਗਈ। ਜੇ ਮੇਰੇ ਬੱਚੇ ਵੱਲ ਇੱਕ ਵੀ ਕਦਮ ਵਧਾਇਆ ਜਾਂ ਇਸ ਨੂੰ ਕੋਈ ਵੀ ਕਿਹਾ ਤਾਂ ਤੁਹਾਨੂੰ ਜਿਉਂਦਾ ਨਹੀਂ ਛੱਡਾਂਗੇ। ਤੁਸੀਂ ਜਾਣਦੇ ਨਹੀਂ ਮੈਂ ਕੌਣ ਹਾਂ। ਮਨਜੋਤ ਦੀ ਆਵਾਜ਼ ਦੇ ਵਿੱਚ ਇੱਕ ਮਾਂ ਦਾ ਭਿਆਨਕ ਰੋਹ ਸੀ, ਜਿਸ ਅੱਗੇ ਦੁਨੀਆ ਦੀ ਕੋਈ ਤਾਕਤ ਟਿਕ ਨਹੀਂ ਸਕਦੀ ਸੀ। ਉਹ ਬੰਦਾ ਉੱਚੀ-ਉੱਚੀ ਹੱਸਣ ਲੱਗ ਪਿਆ। ਤੂੰ ਕੌਣ ਹੈ ਮੈਡਮ? ਇਹ ਅਨਾਥ ਬੱਚੇ ਮੇਰੇ ਨੇ। ਤੂੰ ਇਕੱਲੀ ਔਰਤ ਸਾਡਾ ਭਲਾ ਕੀ ਵਿਗਾੜ ਦੇਵੇਂਗੀ? ਜੇਕਰ ਅਸੀਂ ਤੈਨੂੰ ਜਾਣਨਾ ਦਈਏ ਫਿਰ ਤੂੰ ਕੀ ਕਰ ਲਵੇਂਗੀ? ਉਸਨੇ ਆਪਣੇ ਬੰਦਿਆਂ ਨੂੰ ਇਸ਼ਾਰਾ ਕੀਤਾ ਵੀ ਇਸ ਔਰਤ ਨੂੰ ਫੜ ਲਿਆ ਜਾਵੇ। ਮਨਜੋਤ ਨੇ ਆਪਣੇ ਪੁੱਤਰ ਨੂੰ ਕੱਸ ਕੇ ਗਲ ਨਾਲ ਲਗਾ ਲਿਆ, ਪਰ ਕੁਦਰਤ ਦਾ ਇਨਸਾਫ ਅਜੇ ਬਾਕੀ ਸੀ। ਜਿਵੇਂ ਉਹ ਬੰਦੇ ਮਨਜੋਤ ਵੱਲ ਵਧੇ, ਬਾਹਰ ਪੁਲਿਸ ਦੀਆਂ ਗੱਡੀਆਂ ਨੇ ਸਾਇਰਨਾਂ ਦੀ ਆਵਾਜ਼ ਗੂੰਜੀ। ਦਰਅਸਲ ਜਦੋਂ ਮਨਜੋਤ ਚੌਂਕ ਵਿੱਚੋਂ ਭੱਜੀ ਸੀ ਤਾਂ ਉਸਦੇ ਡਰਾਈਵਰ ਨੇ ਤੁਰੰਤ ਪੁਲਿਸ ਕੰਟਰੋਲ ਰੂਮ ਨੂੰ ਫੋਨ ਕਰ ਦਿੱਤਾ। ਪੁਲਿਸ ਨੇ ਚਾਰੇ ਪਾਸਿਓਂ ਫੈਕਟਰੀ ਨੂੰ ਘੇਰ ਲਿਆ ਸੀ। ਡਰਾਈਵਰ ਨੇ ਦੱਸਿਆ ਸੀ ਵੀ ਮੈਡਮ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਉਹ ਇਕੱਲੀ ਭੱਜ ਰਹੀ ਹੈ, ਉਸਦੇ ਕੋਲ ਕੋਈ ਸਿਕਿਉਰਿਟੀ ਨਹੀਂ ਹੈ ਅਤੇ ਬੱਚਾ ਜਿਹੜਾ ਹੈ ਉਹ ਪਤਾ ਨਹੀਂ ਕੌਣ ਹੈ, ਉਸ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਵੇ। ਪੁਲਿਸ ਵਾਲੇ ਅੰਦਰ ਦਾਖਲ ਹੋਏ ਅਤੇ ਉਹਨਾਂ ਨੇ ਸੈਕਿੰਡਾਂ ਦੇ ਵਿੱਚ ਹੀ ਉਸ ਠੇਕੇਦਾਰ ਅਤੇ ਉਸਦੇ ਬੰਦਿਆਂ ਨੂੰ ਗੋਡਿਆਂ ਪਾਰ ਜ਼ਮੀਨ ਦੇ ਉੱਪਰ ਸੁੱਟ ਲਿਆ। ਪਰ ਮਨਜੋਤ ਲਈ ਇਹ ਸਭ ਕੁਝ ਹੁਣ ਮਾਇਨੇ ਨਹੀਂ ਰੱਖਦਾ ਸੀ। ਉਹ ਉੱਤੇ ਮਿੱਟੀ ਵਾਲੀ ਜ਼ਮੀਨ ਦੇ ਉੱਪਰ ਆਪਣੇ ਗੋਡਿਆਂ ਭਾਰ ਬੈਠ ਗਈ। ਰਾਜਵੀਰ ਅਜੇ ਸਹਿਮਿਆ ਹੋਇਆ ਸੀ। ਉਸ ਨੂੰ ਯਾਦ ਸੀ ਵੀ ਇਹ ਉਹੀ ਆਂਟੀ ਹੈ ਜਿਸ ਨੇ ਉਸ ਨੂੰ ਸੜਕ ਦੇ ਉੱਪਰ ਧੱਕਾ ਮਾਰਿਆ ਸੀ, ਉਸ ਨੂੰ ਡਾਂਟਿਆ ਸੀ। ਉਹ ਪਿੱਛੇ ਹਟਣ ਲੱਗਿਆ। ਮਨਜੋਤ ਨੇ ਰੋਂਦਿਆਂ ਹੋਇਆਂ ਆਪਣੇ ਦੋਵੇਂ ਹੱਥ ਜੋੜਦਾ ਉਸਨੇ ਆਪਣੇ ਮਾਸੂਮ ਪੁੱਤਰ ਦੇ ਪੈਰਾਂ ਦੇ ਉੱਪਰ ਆਪਣਾ ਸਿਰ ਰੱਖ ਦਿੱਤਾ। ਇੱਕ ਕਰੋੜਪਤੀ ਮਾਂ ਆਪਣੇ ਭਿਖਾਰੀ ਪੁੱਤਰ ਦੇ ਪੈਰਾਂ ਦੇ ਵਿੱਚ ਖੜੀ ਸੀ। ਮੈਨੂੰ ਮਾਫ ਕਰ ਦੇ ਮੇਰੇ ਬੱਚੇ, ਮੈਨੂੰ ਬਖਸ਼ ਦੇ। ਮੈਂ ਤੇਰੀ ਮਾਂ ਹਾਂ। ਮੇਰੇ ਹੰਕਾਰ ਨੇ ਮੈਨੂੰ ਅੰਨਾ ਕਰ ਦਿੱਤਾ ਸੀ। ਮੈਂ ਤੈਨੂੰ ਪਛਾਣ ਨਹੀਂ ਸਕੀ। ਮੇਰੇ ਆਪਣੇ ਪੁੱਤਰ ਨੂੰ ਇਸ ਤਰ੍ਹਾਂ ਮੈਂ ਤਕਲੀਫ ਦਿੱਤੀ ਅਤੇ ਅੱਜ ਮੇਰੇ ਕਾਰਨ ਜਿਹੜਾ ਹੈ ਤੂੰ ਇੱਥੇ ਤਕਲੀਫ ਦੇ ਵਿੱਚ ਆਇਆ। ਮਨਜੋਤ ਨੇ ਕੰਬਦੇ ਹੱਥਾਂ ਦੇ ਨਾਲ ਰਾਜਵੀਰ ਦੇ ਗਲ ਦੇ ਵਿੱਚ ਪਾਏ ਉਸ ਸੋਨੇ ਵਰਗੇ ਲਾਕੇਟ ਨੂੰ ਖੋਲ੍ਹਿਆ ਜੋ ਅਸਲੀ ਸੋਨੇ ਦਾ ਸੀ। ਉਸ ਲਾਕੇਟ ਦੇ ਅੰਦਰ ਇੱਕ ਬਹੁਤ ਹੀ ਛੋਟੀ ਜਿਹੀ ਤਸਵੀਰ ਲੱਗੀ ਸੀ। ਉਹ ਤਸਵੀਰ ਮਨਜੋਤ ਅਤੇ ਉਸਦੇ ਘਰ ਵਾਲੇ ਦੀ ਸੀ ਜਦੋਂ ਰਾਜਵੀਰ 1 ਸਾਲ ਦਾ ਸੀ। ਮਨਜੋਤ ਨੇ ਉਹ ਤਸਵੀਰ ਰਾਜਵੀਰ ਨੂੰ ਦਿਖਾਈ। ਦੇਖ ਮੇਰੇ ਬੱਚੇ, ਇਹ ਤੇਰੀ ਮਾਂ ਮੈਂ ਹਾਂ, ਇਹ ਤੂੰ ਹੈ। ਤੂੰ ਅਨਾਥ ਨਹੀਂ ਹੈ ਮੇਰੀ ਜਾਨ, ਤੂੰ ਤਾਂ ਮੇਰੀ ਦੁਨੀਆ ਹੈ। ਆਪਣੀ ਮਾਂ ਦੀਆਂ ਚੀਕਾਂ, ਉਸਦੇ ਹੰਝੂਆਂ ਦੀ ਗਰਮਾਹਟ ਅਤੇ ਉਸ ਤਸਵੀਰ ਨੂੰ ਦੇਖ ਕੇ ਰਾਜਵੀਰ ਦੇ ਮਾਸੂਮ ਦਿਲ ਦੇ ਉੱਪਰ ਜਮੀ ਹੋਈ ਡਰ ਦੀ ਬਰਫ਼ ਪਿਘਲ ਗਈ। ਭਾਵੇਂ ਉਹ ਸਿਰਫ 1 ਸਾਲ ਦਾ ਸੀ ਜਦੋਂ ਵਿਛੜਿਆ ਸੀ, ਪਰ ਖੂਨ ਦਾ ਰਿਸ਼ਤਾ ਹਰ ਯਾਦ ਤੋਂ ਉੱਪਰ ਹੁੰਦਾ ਹੈ। ਇੱਕ ਮਾਂ ਦੀ ਸੱਚੀ ਛੂਹ ਨੂੰ ਬੱਚਾ ਕਦੇ ਨਹੀਂ ਭੁੱਲਦਾ। ਰਾਜਵੀਰ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਆਪਣੇ ਛੋਟੇ-ਛੋਟੇ ਮਿੱਟੀ ਨਾਲ ਲਿਬੜੇ ਹੋਏ ਹੱਥ ਮਨਜੋਤ ਦੇ ਹੰਝੂਆਂ ਨਾਲ ਭਿੱਜੇ ਚਿਹਰੇ ਦੇ ਉੱਪਰ ਰੱਖ ਦਿੱਤੇ ਅਤੇ ਉਸਦੇ ਕੰਬਦੇ ਬੁੱਲਾਂ ਦੇ ਵਿੱਚੋਂ ਇਹ ਲਫ਼ਜ਼ ਨਿਕਲਿਆ, ਮਾਂ।
ਮੰਮੀ ਮਨਜੋਤ ਨੇ ਉਸ ਨੂੰ ਪੂਰੀ ਤਾਕਤ ਦੇ ਨਾਲ ਆਪਣੇ ਗਲ ਨਾਲ ਲਗਾ ਲਿਆ। ਉਹ ਇੰਨੀ ਜ਼ੋਰ ਨਾਲ ਰੋਈ ਕਿ ਉੱਥੇ ਖੜੇ ਪੁਲਿਸ ਵਾਲਿਆਂ ਦੀਆਂ ਅੱਖਾਂ ਵੀ ਭਰ ਆਈਆਂ। 8 ਸਾਲਾਂ ਦਾ ਵਿਛੋੜਾ, 8 ਸਾਲਾਂ ਦਾ ਦਰਦ ਅੱਜ ਉਹਨਾਂ ਹੰਝੂਆਂ ਦੇ ਵਿੱਚ ਵਹਿ ਗਿਆ। ਮਨਜੋਤ ਰਾਜਵੀਰ ਨੂੰ ਲੈ ਕੇ ਆਪਣੇ ਘਰ ਵਾਪਸ ਆ ਗਈ। ਰਾਜਵੀਰ ਨੂੰ ਨਹਾਇਆ ਗਿਆ, ਨਵੇਂ ਕੱਪੜੇ ਪਹਿਨਾਏ, ਪਰ ਇਸ ਸਾਰੀ ਘਟਨਾ ਨੇ ਮਨਜੋਤ ਦੀ ਰੂਹ ਨੂੰ ਅੰਦਰੋਂ ਪੂਰੀ ਤਰ੍ਹਾਂ ਬਦਲ ਦਿੱਤਾ। ਅਗਲੇ ਦਿਨ ਜਦੋਂ ਮਨਜੋਤ ਆਪਣੇ ਘਰ ਦੇ ਵਿਹੜੇ ਵਿੱਚ ਖੜੀ ਆਪਣੀਆਂ ਮਹਿੰਗੀਆਂ ਕਾਰਾਂ ਵੱਲ ਦੇਖ ਰਹੀ ਸੀ ਤਾਂ ਉਸ ਨੂੰ ਉਹਨਾਂ ਨਾਲ ਨਫ਼ਰਤ ਹੋ ਗਈ। ਉਸ ਨੂੰ ਅਹਿਸਾਸ ਹੋਇਆ ਕਿ ਇਹ ਪੈਸਾ, ਇਹ ਸ਼ਾਨੋ ਸ਼ੌਕਤ ਸਭ ਮਿੱਟੀ ਹੈ। ਜੇਕਰ ਉਸ ਦਾ ਆਪਣਾ ਪੁੱਤਰ ਸੜਕਾਂ ਦੇ ਉੱਪਰ ਰੁਲ ਸਕਦਾ ਹੈ ਤਾਂ ਬਾਕੀ ਬੱਚੇ ਜੋ ਸੜਕਾਂ ਦੇ ਉੱਪਰ ਭੀਖ ਮੰਗਦੇ ਹਨ ਉਹ ਵੀ ਤਾਂ ਕਿਸੇ ਨਾ ਕਿਸੇ ਦੇ ਧੀਆਂ ਪੁੱਤਰ ਹਨ। ਉਹਨਾਂ ਦਾ ਹੰਕਾਰ ਹਮੇਸ਼ਾ ਲਈ ਖਤਮ ਹੋ ਚੁੱਕਿਆ ਸੀ। ਆਪਣੇ ਪਛਤਾਵੇ ਅਤੇ ਰੱਬ ਦੇ ਸ਼ੁਕਰਾਨੇ ਵਜੋਂ ਮਨਜੋਤ ਨੇ ਆਪਣੀ ਅੱਧੀ ਜਾਇਦਾਦ ਨਾਲ ਇੱਕ ਬਹੁਤ ਵੱਡਾ ਟਰਸਟ ਬਣਾਇਆ। ਉਸਨੇ ਉਸ ਫੈਕਟਰੀ ਦੇ ਵਿੱਚੋਂ ਬਚਾਏ ਗਏ ਸਾਰੇ ਬੱਚਿਆਂ ਨੂੰ ਅਪਣਾ ਲਿਆ। ਉਹਨਾਂ ਬੱਚਿਆਂ ਨੇ ਇੱਕ ਸ਼ਾਨਦਾਰ ਹੋਸਟਲ ਅਤੇ ਸਕੂਲ ਬਣਾਇਆ ਜਿੱਥੇ ਉਹਨਾਂ ਨੂੰ ਸਭ ਤੋਂ ਵਧੀਆ ਸਿੱਖਿਆ ਅਤੇ ਪਿਆਰ ਦਿੱਤਾ ਗਿਆ। ਜੋ ਔਰਤ ਕਦੇ ਗਰੀਬਾਂ ਨੂੰ ਧੱਕੇ ਮਾਰਦੀ ਸੀ ਅੱਜ ਉਹ ਸੈਂਕੜੇ ਅਨਾਥ ਬੱਚਿਆਂ ਦੀ ਮਾਂ ਬਣ ਚੁੱਕੀ ਹੈ। ਦੋਸਤੋ, ਅੱਜ ਦੀ ਸੱਚੀ ਕਹਾਣੀ ਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ। ਪੈਸੇ, ਗੱਡੀਆਂ ਤੇ ਬ੍ਰਾਂਡਡ ਕੱਪੜੇ ਇਨਸਾਨ ਨੂੰ ਵੱਡਾ ਨਹੀਂ ਬਣਾਉਂਦੇ, ਵੱਡਾ ਬਣਾਉਂਦਾ ਹੈ ਇਨਸਾਨ ਦਾ ਆਪਣਾ ਦਿਲ। ਜਦੋਂ ਅਸੀਂ ਸੜਕਾਂ ਦੇ ਉੱਪਰ ਕਿਸੇ ਗਰੀਬ ਬੱਚੇ ਨੂੰ ਦੇਖਦੇ ਹਾਂ ਤਾਂ ਸਾਨੂੰ ਨਹੀਂ ਪਤਾ ਹੁੰਦਾ ਵੀ ਉਸ 'ਤੇ ਕੀ ਮਜਬੂਰੀ ਹੈ। ਉਹ ਆਪ ਇੱਥੇ ਭੀਖ ਮੰਗ ਰਿਹਾ ਹੈ ਜਾਂ ਉਸ ਤੋਂ ਕੋਈ ਮੰਗਵਾ ਰਿਹਾ ਹੈ। ਹੰਕਾਰ ਦੇ ਵਿੱਚ ਆ ਕੇ ਕਦੇ ਕਿਸੇ ਕਮਜ਼ੋਰ ਦੇ ਉੱਪਰ ਹੱਥ ਨਾ ਚੁੱਕੋ। ਜੇਕਰ ਕਿਸੇ ਦਾ ਭਲਾ ਨਹੀਂ ਕਰ ਸਕਦੇ ਤਾਂ ਉਸ ਦਾ ਬੁਰਾ ਕਰਨ ਦਾ ਹੱਕ ਸਾਨੂੰ ਕਦੇ ਵੀ ਨਹੀਂ ਹੁੰਦਾ, ਕਿਉਂਕਿ ਕੁਦਰਤ ਜਦੋਂ ਹਿਸਾਬ ਕਰਦੀ ਹੈ ਤਾਂ ਉਹ ਤੁਹਾਨੂੰ ਤੁਹਾਡੀ ਅਸਲੀ ਔਕਾਤ ਯਾਦ ਕਰਵਾ ਸਕਦੀ ਹੈ। ਮਨਜੋਤ ਦੇ ਹੰਕਾਰ ਨੇ ਉਸ ਨੂੰ ਆਪਣੇ ਪੁੱਤਰ ਦਾ ਗੁਨਹਗਾਰ ਬਣਾ ਦਿੱਤਾ, ਪਰ ਉਸ ਦੀ ਮਮਤਾ ਨੇ ਉਸ ਨੂੰ ਦੁਬਾਰਾ ਇੱਕ ਇਨਸਾਨ ਬਣਾ ਦਿੱਤਾ। ਲੇਕਿਨ ਕਈ ਵਾਰ ਜਿਹੜਾ ਹੈ ਆਪਾਂ ਰੱਬ 'ਤੇ ਉਂਗਲ ਕਰਦੇ ਹਾਂ ਵੀ ਰੱਬ ਨੇ ਜੋ ਕੀਤਾ ਹੈ ਸ਼ਾਇਦ ਆਪਣੇ ਭਲੇ ਨਹੀਂ ਕੀਤਾ, ਸ਼ਾਇਦ ਗਲਤ ਹੋ ਗਿਆ ਹੈ। ਲੇਕਿਨ ਆਖਿਰ ਦੇ ਵਿੱਚ ਉਹ ਧੱਕਾ ਜਿਹੜਾ ਸੀ ਉਹ ਇਹਨਾਂ ਜ਼ਰੂਰੀ ਬਣ ਗਿਆ ਵੀ ਮਨਜੋਤ ਨੂੰ ਆਪਣੇ ਪੁੱਤਰ ਨਾਲ ਮਿਲਾ ਦਿੱਤਾ। ਸ਼ਾਇਦ ਉਹ ਬਾਹਰ ਨਾ ਆਉਂਦੀ, ਧੱਕਾ ਨਾ ਮਾਰਦੇ, ਉਸ ਨੂੰ ਕਦੇ ਪਤਾ ਵੀ ਨਹੀਂ ਲੱਗਣਾ ਸੀ ਵੀ ਮੇਰਾ ਪੁੱਤਰ ਹੈ। ਉਹ ਉੱਥੇ ਭੀਖ ਮੰਗਦਾ ਰਹਿ ਜਾਣਾ ਸੀ। ਹਾਂਜੀ, ਮਨਜੋਤ ਨੇ ਹੰਕਾਰ ਦੇ ਵਿੱਚ ਆ ਕੇ ਜਦੋਂ ਉਸ ਭੁੱਖੇ ਬੱਚੇ ਨੂੰ ਸੜਕ ਦੇ ਉੱਪਰ ਧੱਕਾ ਮਾਰਿਆ ਤਾਂ ਉਸ ਵਕਤ ਇੱਕ ਇਨਸਾਨ ਹੋਣ ਦੇ ਨਾਤੇ ਤੁਹਾਨੂੰ ਕਿਵੇਂ ਲੱਗਿਆ ਕਿ ਤੁਹਾਨੂੰ ਲੱਗਦਾ ਹੈ ਕਿ ਸਾਡੇ ਸਮਾਜ ਦੇ ਸੜਕਾਂ 'ਤੇ ਭੀਖ ਮੰਗਣ ਵਾਲੇ ਬੱਚਿਆਂ ਦੇ ਪਿੱਛੇ ਅਜਿਹੇ ਲੋਕਾਂ ਦਾ ਹੱਥ ਹੁੰਦਾ ਹੈ ਜਿਨ੍ਹਾਂ ਨੂੰ ਅਸੀਂ ਅਕਸਰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਆਖਰ ਦੇ ਵਿੱਚ ਮਨਜੋਤ ਵੱਲੋਂ ਆਪਣੀ ਜਾਇਦਾਦ ਦੇ ਨਾਲ ਉਹਨਾਂ ਸਾਰੇ ਬੱਚਿਆਂ ਨੂੰ ਅਪਣਾਉਣ ਵਾਲਾ ਅਤੇ ਸਕੂਲ ਖੋਲ੍ਹਣ ਵਾਲਾ ਫੈਸਲਾ ਤੁਹਾਡੇ ਮੁਤਾਬਕ ਕਿੰਨਾ ਸਹੀ ਸੀ? ਜੇਕਰ ਸਾਡੀ ਬੇਨਤੀ ਹੈ ਵੀ ਕੋਈ ਵੀ ਤੁਹਾਨੂੰ ਆਸ-ਪਾਸ ਅਜਿਹਾ ਬੱਚਾ ਭੀਖ ਮੰਗਦਾ ਮਿਲਦਾ ਹੈ ਤਾਂ ਬਿਲਕੁਲ ਗੈਰ ਕਾਨੂੰਨੀ ਹੈ। ਇਸ ਨੂੰ ਤੁਸੀਂ ਚਾਈਲਡ ਹੈਲਪਲਾਈਨ 1098 ਤੇ ਸੰਪਰਕ ਕਰ ਸਕਦੇ ਹੋ ਤਾਂ ਕਿ ਅਜਿਹੇ ਬੱਚਿਆਂ ਦੀ ਮਦਦ ਹੋ ਸਕੇ। ਜੇਕਰ ਕੁਝ ਚੰਗਾ ਨਹੀਂ ਕਰ ਸਕਦੇ ਤਾਂ ਆਪਾਂ ਨੂੰ ਮਾੜਾ ਵੀ ਨਹੀਂ ਕਰਨਾ ਚਾਹੀਦਾ। ਇਹਨਾਂ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ। ਕੁਝ ਖਾਣ ਨੂੰ ਦੇ ਦਿਓ, ਭਾਵੇਂ ਤੁਸੀਂ ਪੈਸੇ ਨਹੀਂ ਦੇ ਸਕਦੇ, ਲੇਕਿਨ ਇਹਨਾਂ ਦੀ ਜਿਹੜੀ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਕਰਨੀ ਚਾਹੀਦੀ ਹੈ। ਆਪਾਂ ਨੂੰ ਇਹਨਾਂ ਨੂੰ ਕੁਝ ਖਵਾ ਦੇਣਾ ਚਾਹੀਦਾ ਹੈ ਜਾਂ ਫਿਰ ਚਾਈਲਡ ਹੈਲਪਲਾਈਨ 'ਤੇ ਆਪਾਂ ਫੋਨ ਕਰਕੇ ਇਹਨਾਂ ਦੀ ਮਦਦ ਕਰ ਸਕਦੇ ਹਾਂ। ਹਾਂਜੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰੋ ਜੀ। ਜੇਕਰ ਇਮੋਸ਼ਨਲ ਅਤੇ ਸੱਚੀ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਆਪਣੇ ਦੋਸਤਾਂ ਅਤੇ ਪਰਿਵਾਰਕ ਮੈਂਬਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ ਜੀ, ਤਾਂ ਜੋ ਹਰ ਕਿਸੇ ਨੂੰ ਮਨੁੱਖਤਾ ਅਤੇ ਮਮਤਾ ਦੀ ਸਿੱਖਿਆ ਮਿਲ ਸਕੇ। ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਵੋ। ਹਾਂਜੀ, ਇਸ ਤਰ੍ਹਾਂ ਦੇ ਬੱਚੇ ਜਿਹੜੇ ਹਨ ਜੋ ਭਿੱਖ ਮੰਗਦੇ ਹਨ ਸਾਡੇ ਸਮਾਜ ਦੇ ਲਈ ਬਹੁਤ ਵੱਡਾ ਦਾਗ ਹਨ। ਅੱਜ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣਾ ਇੱਕ ਸ਼ੇਅਰ ਜਿਹੜਾ ਹੈ, ਇੱਕ ਲਾਈਕ ਜਿਹੜਾ ਹੈ, ਜਾਂ ਫਿਰ ਇਹਨਾਂ ਦੀ ਕੀਤੀ ਛੋਟੀ ਜਿਹੀ ਮਦਦ ਜਿਹੜੀ ਹੈ ਕਿਸੇ ਬੱਚੇ ਦੀ ਪੂਰੀ ਜ਼ਿੰਦਗੀ ਬਦਲ ਸਕਦੀ ਹੈ। ਆਓ ਇਹਨਾਂ ਬੱਚਿਆਂ ਨੂੰ ਬਚਾਈਏ। ਹਾਂਜੀ, ਬਹੁਤ ਬਹੁਤ ਧੰਨਵਾਦ ਸਾਡੀਆਂ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ। ਹਾਂਜੀ, ਇੱਥੇ ਕਲਿੱਕ ਕਰੋ ਜੀ।